ਇੱਕ ਵਾਰ ਫਿਰ ਕਿਸਾਨ ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਦਿੱਲੀ ਕੂਚ ਕਰਨ ਦਾ ਜਿਹੜਾ ਵਾ ਅਲਟੀਮੇਟਮ ਦੇ ਦਿੱਤਾ ਗਿਆ ਵਾ। ਬੇਸ਼ੱਕ ਪੰਜਾਬ ਸਰਕਾਰ ਔਰ ਸਰਕਾਰਾਂ ਪੱਖੋਂ ਕੱਲ੍ਹ ਜਿਹੜੀ ਹੈ ਇੱਕ ਵੱਡੀ ਮੀਟਿੰਗ ਉਹਨਾਂ ਦੇ ਦੌਰਾਨ ਰੱਖੀ ਗਈ ਹੈ ਔਰ ਉਸਦਾ ਕੀ ਨਤੀਜਾ ਨਿਕਲ ਕਹਿੰਦਾ ਇਹ ਤਾਂ ਬਾਅਦ 'ਚ ਦੇਖਣ ਵਾਲਾ ਹੋਊਗਾ। ਪਰ ਉਸਦੇ ਨਾਲ ਨਾਲ ਜਿਹੜੀ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਨੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਨਾ ਸ਼ੁਰੂ ਕਰਤਾ ਔਰ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰਤਾ ਵਾ ਕਿ ਉਹ 13 ਤਰੀਕ ਨੂੰ ਉਹਨਾਂ ਦੇ ਨਾਲ ਚੱਲਣ ਔਰ ਦਿੱਲੀ ਵੱਲ ਕੂਚ ਕਰਨ। ਮੇਰੇ ਨਾਲ ਇਸ ਵੇਲੇ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਹੈਗੇ ਨੇ ਪ੍ਰਧਾਨ ਹੈਗੇ ਦਿਲਬਾਗ, ਉਹ ਮੇਲਾ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ। ਸਰ ਕੀ ਕਹਿਣਾ ਚਾਹੋਗੇ 13 ਤਰੀਕ ਨੂੰ ਤੁਸੀਂ ਕੂਚ ਕਰ ਰਹੇ ਹੋ, ਜਿਹੜੀ ਹਰਿਆਣਾ ਸਰਕਾਰ ਹੈਗੀ ਹੈ ਉਹਨੇ ਤਿਆਰੀਆਂ ਪੂਰੀਆਂ ਮੁਕੰਮਲ ਕਰਨੀਆਂ, ਤੁਹਾਡੀ ਤਿਆਰੀਆਂ ਮੁਕੰਮਲ ਹੈ? ਬਿਲਕੁਲ, ਸਾਡੀਆਂ ਤਿਆਰੀਆਂ ਪੂਰੀਆਂ ਜੀ। ਜਿਹੜੀ ਸਰਕਾਰ ਆ BJP ਦੀ, ਇਹਦੀਆਂ ਨੀਤੀਆਂ ਔਰ ਨੀਤੀ 'ਚ ਬੜਾ ਫਰਕ ਵਾ। ਇਹ ਗੱਲ ਕੁਛ ਹੋਰ ਕਰਦੇ ਆ, ਦਿਖਾਵਾ ਕੁਛ ਹੋਰ ਆ, ਕਰਦੇ ਕੁਛ ਹੋਰ ਆ। ਜਿਵੇਂ ਕਿ ਮੰਨ ਲਓ ਇੱਕ ਪਾਸੇ ਤਾਂ ਸਰਕਾਰ, ਸੈਂਟਰ ਸਰਕਾਰ ਦੇ 3 ਮੰਤਰੀ ਆਉਂਦੇ ਆ, 2 ਦਿਨ ਪਹਿਲਾਂ ਸਾਡੇ ਨਾਲ ਮੀਟਿੰਗ ਕਰਕੇ ਜਾਂਦੇ ਆ। ਜੇ ਸਾਡੇ ਨਾਲ ਇਹ ਮੀਟਿੰਗਾਂ ਰਾਹੀਂ ਹੱਲ ਕਰਨਾ ਚਾਹੁੰਦੇ ਆ, ਤਾਂ ਫਿਰ ਇਹ ਐਡੀ ਵੱਡੀ ਤਿਆਰੀ ਕਿਸ ਗੱਲ ਦੀ ਜੀ? ਚੁੱਕੇ ਲਾਏ ਜਾ ਰਹੇ ਨੇ, ਬੜੇ ਬੜੇ ਲੈਂਟਰ ਪਾਏ ਜਾ ਰਹੇ ਨੇ। ਅਸੀਂ ਇਸ ਦੇਸ਼ ਦੇ ਰਹਿਣ ਵਾਲੇ ਹਾਂ, ਇਸੇ ਹੀ ਪੰਜਾਬ ਦੇ ਹਾਂ, ਇਸ ਭਾਰਤ ਦੇ ਹਾਂ, ਅਸੀਂ ਕੋਈ ਬਾਹਰੋਂ ਨਹੀਂ ਆਏ, ਕਿਸਾਨ ਇਹਨਾਂ ਦੇ ਹੀ ਹਾਂ ਅਸੀਂ। ਪਰ ਇਹ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਸਰਕਾਰ ਕੀ ਕਰ ਰਹੀ ਹੈ, ਕਿਉਂ ਇਹੋ ਜਿਹੀਆਂ ਬੇਹੂਦੀਆਂ ਹਰਕਤਾਂ ਅਸੀਂ ਇਹਨੂੰ ਕਹਾਂਗੇ ਵੀ ਜਿਹੜੇ ਕਰ ਰਹੇ ਨੇ। ਸਰ ਤੁਹਾਨੂੰ ਲੱਗਦਾ ਕਿ ਟਕਰਾਵ ਦੀ ਸਥਿਤੀ ਬਣ ਰਹੀ ਹੈ ਕਿਤੇ ਨਾ ਕਿਤੇ ਦੇਖਣ ਨੂੰ? ਕਿਉਂਕਿ ਜਿਸ ਤਰੀਕੇ ਨਾਲ ਉਹ ਹਰਿਆਣਾ ਸਰਕਾਰ ਨੇ ਤਿਆਰੀਆਂ ਕੀਤੀਆਂ ਹੋਈਆਂ ਵੈ, ਠੀਕ ਹੈ, ਸੀਮਟਡ ਜਿਹੜੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ, ਲੋਹੇ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ ਵੈ, ਕਿੱਲਾਂ ਲਗਾ ਦਿੱਤੀਆਂ ਗਈਆਂ, ਤੁਹਾਨੂੰ ਲੱਗਦਾ ਕਿ ਟਕਰਾਵ ਹੋ ਸਕਦਾ ਵੈ? ਕਿਉਂਕਿ ਜੇਕਰ ਤੁਸੀਂ ਉੱਥੇ ਜਾਓਗੇ ਔਰ ਬੋਰਡਰ ਪਾਰ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਕਿਤੇ ਨਾ ਕਿਤੇ ਇਹ ਸਥਿਤੀ ਲੋਕਾਂ ਵਾਸਤੇ ਵੀ ਨੁਕਸਾਨਦਾਇਕ ਹੈਗੀ ਹੈ। ਦੇਖੋ ਜੀ, ਜਿਹੜੀ ਸਰਕਾਰ ਆ, ਜਿਹੜੇ ਮੰਤਰੀ ਆ, ਪ੍ਰਧਾਨ ਮੰਤਰੀ ਤੋਂ ਲੈ ਕੇ ਜਿੰਨੇ ਮੰਤਰੀ ਨੇ, ਇਹ ਤਾਂ ਕੋਠੀਆਂ ਦੇ ਵਿੱਚ ਬੈਠ ਕੇ ਤਮਾਸ਼ਾ ਦੇਖਦੇ ਨੇ। ਲੜ ਕੇ ਕੌਣ ਮਰਦਾ? ਜਿਹੜੇ ਪੁਲਿਸ ਦੇ ਵਿੱਚ ਆ ਜਾਂ ਫੌਜ ਦੇ ਵਿੱਚ, ਉਹ ਵੀ ਸਾਡੇ ਪੁੱਤ ਨੇ, ਅਤੇ ਇੱਧਰ ਕਿਸਾਨ, ਦੋਨੋਂ ਪਰਿਵਾਰ ਨੇ। ਪਰ ਲੜਾਈ ਸਾਡੀ ਕੌਣ ਕਰਾ ਰਿਹਾ? ਸਰਕਾਰ ਕਰਾ ਰਹੀ। ਇਹ ਸਰਕਾਰ ਇਸੇ ਨੀਅਤ ਨਾਲ ਸਾਡੇ ਨਾਲ ਬਹਿ ਕੇ ਹੱਲ ਕੱਢੇ। ਅਸੀਂ ਕੋਈ ਇਹਨਾਂ ਤੋਂ ਭੀਖ ਨਹੀਂ ਮੰਗ ਰਹੇ, ਕੋਈ ਨਵੀਆਂ ਮੰਗਾਂ ਨਹੀਂ ਮੰਗ ਰਹੇ। ਇਹ ਪਹਿਲਾਂ ਹੀ ਦਿੱਤੀਆਂ ਹੋਈਆਂ, ਸਾਨੂੰ ਦਿੱਤੀਆਂ ਹੋਈਆਂ, ਜਿਵੇਂ MSP ਤੇ ਗਰੰਟੀ ਕਾਨੂੰਨ ਆ। ਕਿਉਂ ਸਾਨੂੰ ਇਹਨਾਂ ਨੇ ਜਿੱਦਣ ਧਰਨੇ ਤੋਂ ਉਠਾਇਆ ਸੀ, ਉਦਣ ਇਹਨਾਂ ਨੇ ਕਿਹਾ ਸੀ ਵੀ ਇਹਦੀ ਕਮੇਟੀ ਬਣਾ ਕੇ ਅਸੀਂ ਇਹਨੂੰ ਲਾਗੂ ਕਰਾਂਗੇ, ਅਸੀਂ ਗਰੰਟੀ ਕਾਨੂੰਨ ਬਣਾਵਾਂਗੇ, ਸਾਡਾ ਕਰਜ਼ਾ ਮੁਕਤੀ ਆ, ਸਾਡੇ ਜਿਹੜੇ ਉਹਦੇ ਪਰਚੇ ਦਰਜ ਹੋਏ ਉਹ ਜਿਹੜੇ ਪਰਚੇ ਦਰਜ ਹੋਏ ਅਜੇ ਤੱਕ ਉਹ ਵੇਖੋ ਰੱਦ ਨਹੀਂ ਕੀਤੇ ਇਹਨਾਂ ਨੇ, ਕਿੰਨਾ ਟਾਈਮ ਹੋ ਗਿਆ। ਜਿੰਨੇ ਵਾਅਦੇ ਸਰਕਾਰ ਨੇ ਕੀਤੇ ਸੀਗੇ, ਸਰਕਾਰ ਨੇ ਇੱਕ ਵੀ ਵਾਅਦਾ ਉਹ 'ਚੋਂ ਪੂਰਾ ਨਹੀਂ ਕੀਤਾ, ਕੋਈ ਵਾਅਦਾ ਨਹੀਂ ਪੂਰਾ ਕੀਤਾ। 2 ਸਾਲ ਡੀਕ ਕੇ ਦੁਬਾਰੇ ਕੂਚ ਦੀ ਤਿਆਰੀ ਕੀਤੀ ਆ ਵੀ ਫਿਰ ਦਿੱਲੀ ਬੈਠਾਂਗੇ ਜਾ ਕੇ, ਤਾਂ ਤੁਸੀਂ ਇਹ ਹੱਲ ਕਰੋਗੇ ਸਾਡਾ। ਸਰ ਇੱਦਾਂ ਤਾਂ ਨਹੀਂ ਹੈਗਾ ਕਿ 2024 ਦਾ ਇਲੈਕਸ਼ਨ ਸਿਰ 'ਤੇ ਆ ਗਏ ਨੇ, ਕਿਤੇ ਇਹ ਪੋਲੀਟਿਕਸ ਹੋ ਰਹੀ ਹੈ, ਪੋਲੀਟਿਕਸ ਦਾ ਇੱਕ ਪਾਰਟ ਹੈ ਤੁਸੀਂ ਵੀ? ਨਹੀਂ, ਬਿਲਕੁਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਪੋਲੀਟਿਕਸ ਦਾ ਪਾਰਟ ਹੁੰਦੇ ਤਾਂ ਅਸੀਂ ਦਿੱਲੀ ਨਾ ਜਾਂਦੇ, ਨਾ ਸਾਡੇ 'ਚੋਂ ਕੋਈ ਇਲੈਕਸ਼ਨ ਲੜਨ ਵਾਲਾ, ਨਾ ਕੋਈ ਇਲੈਕਸ਼ਨਾਂ ਦੇ ਵੀ ਹਿੱਸਾ ਲੈਣ ਵਾਲਾ, ਨਾ ਕਿਸੇ ਨੇ ਇਲੈਕਸ਼ਨ ਲੜਨਾ ਸਾਡੇ 'ਚੋਂ, ਅਤੇ ਨਾ ਹੀ ਸਾਡਾ ਕਿਸੇ ਪਾਰਟੀ ਨਾਲ ਸੰਬੰਧ ਆ। ਕੋਈ ਵੀ ਕੱਢ ਕੇ ਦਿਖਾ ਦੇ ਵੀ ਅਸੀਂ ਕੋਈ ਇਲੈਕਸ਼ਨ ਦੇ ਸੰਬੰਧ 'ਚ ਨਹੀਂ ਜਾ ਰਹੇ, ਅਸੀਂ ਤਾਂ ਇਹ ਸੋਚ ਕੇ ਜਾ ਰਹੇ ਹਾਂ ਵੀ ਸਰਕਾਰ ਦਾ ਆਖਰੀ ਟਾਈਮ ਆ। ਹੋ ਸਕਦਾ ਕਿਸੇ ਕਿਸਾਨ, ਮਜ਼ਦੂਰ, ਵਪਾਰੀ, ਦੁਕਾਨਦਾਰ ਦਾ ਇਹ ਕਾਨੂੰਨ ਬਣਾ ਦੇਣ, ਕਿਤੇ ਭਲਾ ਹੋ ਜਾਵੇ। ਸਰ ਤੁਸੀਂ ਕਹਿੰਦੇ ਹੋ ਕਿ ਇਸ ਇਲੈਕਸ਼ਨ ਹੀ ਲੜਨਾ, ਪਿਛਲੀ ਵਾਰੀ ਵੀ ਮੋਰਚਾ ਜਦੋਂ ਤਿਆਰ ਕੀਤਾ ਸੀਗਾ ਉਸ ਤੋਂ ਬਾਅਦ ਜਦੋਂ ਮੋਰਚਾ ਖਤਮ ਹੋਇਆ ਤਾਂ ਬਾਅਦ 'ਚੋਂ ਇਲੈਕਸ਼ਨ ਦੇ ਵਿੱਚ ਤੁਹਾਡੇ ਹੀ ਜਥੇਬੰਦੀਆਂ ਉਤਰੀਆਂ ਸੀਗੀਆਂ? ਸਰ ਜਿਹੜੀਆਂ ਜਥੇਬੰਦੀਆਂ ਉਤਰੀਆਂ ਸੀ ਉਹ ਬਾਹਰ ਹੀ ਨੇ, ਉਹ ਸਾਡੇ ਨਾਲ ਜਾ ਨਹੀਂ ਰਹੇ। ਉਹਨਾਂ ਦਾ ਮੋਟਿਵ ਹੋਊਗਾ ਵੀ ਅਸੀਂ ਇਲੈਕਸ਼ਨ ਲੜਨਾ, ਤਾਂ ਨਹੀਂ ਉਹ ਸਾਡੇ ਨਾਲ ਜਾ ਰਹੇ, ਅਸੀਂ ਤਾਂ ਲੜਨਾ ਨਹੀਂ ਹੈਗਾ। ਚਲੋ, ਕੱਲ੍ਹ ਦੀ ਮੀਟਿੰਗ ਦੇ ਵਿੱਚ ਕੀ ਹੋ ਸਕਦਾ? ਕੋਈ ਕੱਲ੍ਹ ਵੱਡੀ ਮੀਟਿੰਗ ਰੱਖੀ ਗਈ ਹੈ, ਤੁਸੀਂ ਵੀ ਮੀਟਿੰਗ 'ਚ ਹੋਵੋਗੇ, ਕੀ ਏਜੰਡੇ ਰੱਖੇ ਜਾ ਸਕਦੇ ਨੇ? ਕੀ ਲੱਗਦਾ ਕਿ ਕੋਈ ਹੱਲ ਨਿਕਲ ਸਕਦਾ ਇੱਕ ਟੇਬਲ ਦੇ ਉੱਤੇ? ਸਾਡੀਆਂ 10 ਮੰਗਾਂ ਨੇ ਜਿਹੜੀਆਂ ਮਿਹਨਤ 'ਤੇ ਅਸੀਂ ਲੜਾਈ ਲੜ ਰਹੇ ਹਾਂ।
ਉਹਨਾਂ ਦਸਾਂ ਮੰਗਾਂ ਦੇ ਵਿੱਚੋਂ ਇਹ ਕਿੰਨੀਆਂ ਮੰਗਾਂ ਕੱਲ੍ਹ ਮੰਨ ਕੇ ਹੱਲ ਕਰਦੇ ਆ, ਕਿੰਨੀਆਂ ਤਾਂ ਅਗਾਂਹ ਕਮੇਟੀ ਬਣਾਉਂਦੇ ਆ, ਕੁਛ ਨਾ ਕੁਛ ਤਾਂ ਇਹਨਾਂ ਨੂੰ ਹੱਲ ਕੱਢਣਾ ਪਊਗਾ ਇਹਦਾ। ਜੇ ਉੱਥੇ ਜਾ ਕੇ ਬੈਠਾਂਗੇ ਤਾਂ ਵੀ ਤਾਂ ਹੱਲ ਕੱਢਣਗੇ, ਟੇਬਲ ਟੋਕ 'ਤੇ ਗੱਲ ਨਿਬੜਨੀ ਆ। ਕਿਸਾਨ ਨੇਤਾ ਜਿੰਨੇ ਵੀ ਹੈਗੇ ਆ ਉਹ ਕਦੀ ਵੀ ਟੇਬਲ ਟੋਕ ਤੋਂ ਨਹੀਂ ਭੱਜਦੇ। ਜਦੋਂ ਸਰਕਾਰ ਬੁਲਾਉਂਦੀ ਅਸੀਂ ਜਾਂਦੇ ਹਾਂ, ਸਾਡੀ ਨੀਅਤ ਸਾਫ਼ ਆ ਅਤੇ ਆਪਣੇ ਹੱਕਾਂ ਲਈ ਲੜਨਾ ਕੋਈ ਕਿਸੇ ਲਈ ਗੁਨਾਹ ਨਹੀਂ ਹੈਗਾ। ਇੱਥੇ ਲੋਕਤੰਤਰ ਆ, ਪਰ ਲੋਕਤੰਤਰ ਦੀਆਂ ਧੱਜੀਆਂ ਸਰਕਾਰ ਡਰ ਰਹੀ ਆ, ਅਸੀਂ ਨਹੀਂ ਡਰ ਰਹੇ। ਦੇਖੋ ਕੀ ਹੋ ਰਿਹਾ ਬਾਰਡਰਾਂ 'ਤੇ, ਰੋਜ਼ ਤੁਹਾਡੇ ਕੋਲ ਵੀਡੀਓ ਆਉਂਦੀਆਂ, ਤੁਹਾਡੇ ਚੈਨਲਾਂ ਰਾਹੀਂ ਆ ਰਹੀਆਂ ਨੇ, ਪਰ ਫਿਰ ਵੀ ਅਸੀਂ ਦਿੱਲੀ ਜਾਵਾਂਗੇ। ਜੋ ਮਰਜ਼ੀ ਕਰ ਲੈਣ, ਜਿੰਨੇ ਮਰਜ਼ੀ ਕਿੱਲ ਕੱਢ ਲੈਣ, ਜਿੰਨੀਆਂ ਮਰਜ਼ੀ ਦੁਆਰਾਂ ਕਰ ਲੈਣ, ਅਸੀਂ ਐਟਮ ਪੂਰੇ ਖੜ੍ਹੇ ਹਾਂ ਔਰ ਜਾਵਾਂਗੇ ਦਿੱਲੀ, ਇਹਨਾਂ ਨੂੰ ਠੋਕ ਕੇ ਜਾਵਾਂਗੇ ਉੱਥੋਂ। ਪਰ ਲੱਗਦਾ ਨਹੀਂ ਹੈ ਕਿ ਇਹਦੇ 'ਚ ਟਕਰਾਵ ਦੀ ਸਥਿਤੀ ਬਣੂਗੀ ਔਰ ਨੁਕਸਾਨ ਦੋਨੋਂ ਧਿਰਾਂ ਦਾ ਹੀ ਹੈ? ਇਹ ਤਾਂ ਸਰਕਾਰ ਨੇ ਬਚਾਉਣਾ ਜੀ, ਇਹ ਤਾਂ ਸਰਕਾਰ ਬਚਾਵੇ, ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਹੱਲ ਕੱਢ ਦੇਵੇ। ਅਸੀਂ ਨਹੀਂ ਜਾਂਦੇ, ਸਾਡਾ ਕਿਹੜਾ ਦਿਮਾਗ ਲਿਆ ਵੀ ਅਸੀਂ ਇੰਨੀ ਦੂਰ ਨੂੰ ਤੇਲ ਫੂਕ ਕੇ ਲੋਕਾਂ ਨੂੰ ਪਰੇਸ਼ਾਨ ਕਰਕੇ ਜਾਵਾਂਗੇ? ਸਾਨੂੰ ਕੋਈ ਚਾਅ ਨਹੀਂ ਹੈਗਾ ਜਾਣ ਦਾ। ਪਰ ਜੇ ਅਸੀਂ ਨਹੀਂ ਜਾਂਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਜਵਾਨੀ, ਕਿਸਾਨੀ, ਸਾਡਾ ਸਾਰਾ ਕੁਝ ਬਰਬਾਦ ਆ, ਸਾਨੂੰ ਮਿਲਣਾ ਕੱਖ ਨਹੀਂ ਮੁੜ ਕੇ। ਚਲੋ, ਜੇ ਅਗਰ ਸਰਕਾਰ ਨਹੀਂ ਮੰਨਦੀ ਹੈ ਤਾਂ ਮੋਰਚਾ ਕਿੰਨੀ ਦੇਰ ਰਹੂਗਾ, ਕਿੱਦਾਂ ਰਹੂਗਾ ਔਰ ਕਿਵੇਂ ਰਣਨੀਤੀ ਉਹਦੀ ਅੱਗੇ ਤਿਆਰ ਕੀਤੀ ਜਾਊਗੀ? ਜਥੇਬੰਦੀਆਂ ਦਾ ਸਾਡੇ ਦੋ ਫੋਰਮ ਜਾ ਰਹੇ ਨੇ, ਇੱਕ ਡਲਿਆਲ ਸਾਹਿਬ ਵਾਲਾ ਗੈਰ ਰਾਜਨੀਤਿਕ, ਇੱਕ ਸਾਡਾ ਕਿਸਾਨ ਮਜ਼ਦੂਰ ਮੋਰਚਾ। ਦੋਨਾਂ ਦੀਆਂ ਜਥੇਬੰਦੀਆਂ ਜੋ ਮੀਟਿੰਗਾਂ ਦੇ ਹਿਸਾਬ ਨਾਲ ਚੱਲਣਗੀਆਂ, ਤਿੰਨ ਬਾਰਡਰਾਂ 'ਤੇ ਬੈਠਾਂਗੇ ਅਸੀਂ, ਉੱਥੋਂ ਫਿਰ ਸਾਰਾ ਪ੍ਰੋਗਰਾਮ ਚੱਲੂਗਾ ਅੱਗੇ ਮੀਟਿੰਗਾਂ ਦੇ ਰਾਹੀਂ। ਜੇ ਜੋ ਜਿੰਨਾ ਚਿਰ ਵੀ ਸਰਕਾਰ ਸਾਨੂੰ ਕੋ ਸਾਡੀਆਂ ਮੰਗਾਂ ਨਹੀਂ ਮੰਨਦੀ, ਜਦ ਤੁਸੀਂ ਉੱਥੇ ਬੈਠਾਂਗੇ, ਚਾਹੇ ਉਹਨੂੰ 6 ਮਹੀਨੇ ਲੱਗਣ, ਚਾਹੇ ਸਾਲ ਲੱਗੇ, ਜਿੰਨਾ ਚਿਰ ਵੀ ਲੱਗੇ ਉੱਥੇ ਬੈਠੇ ਉੱਠ ਕੇ ਨਹੀਂ ਆਉਂਦੇ। ਬਿਲਕੁਲ, ਇਹ ਸੀਗੇ ਸਾਡੇ ਨਾਲ ਦਿਲਬਾਗ ਸਿੰਘ, ਜਿਨ੍ਹਾਂ ਨੇ ਸਾਫ਼ ਤੌਰ 'ਤੇ ਕਿਹਾ ਵਾ ਕਿ ਹੁਣ ਇਸ ਵਾਰ ਦਾ ਮੋਰਚਾ ਜਿਹੜਾ ਵਾ ਤਦ ਤੱਕ ਨਹੀਂ ਖਤਮ ਹੋਊਗਾ ਜਦ ਤੱਕ ਸਰਕਾਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ। ਦੇਖਣਾ ਇਹ ਹੋਵੇਗਾ ਕਿ 13 ਤਰੀਕ ਨੂੰ ਸਥਿਤੀ ਕੀ ਬਣਦੀ ਹੈ। ਸਿਧਾਂਤ ਰੋਹਿਤ ਗੌੜ, ਨਿਊਜ਼ 18।